ਡਾਕਟਰ ਇੰਦਰਜੀਤ ਸਿੰਘ ਵਾਸੂ ਦੀ ਪੁਸਤਕ ਮਾਣ ਵਿਰਸੇ ਦਾ ਦੀ ਕਵਿਤਾ ਹੈ ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਕੇਸਗੜ੍ਹ ਤਲਵਾਰ ਦੀ ਡੋਕ ਉੱਤੇ ਚੜ੍ਹਿਆ ਇਸ਼ਕ ਪਰਵਾਨ ਹੈ ਖਾਲਸੇ ਦਾ, ਹੱਸ ਹੱਸ ਚੁੰਮਦੈ ਫਾਂਸੀਆਂ ਸੂਲੀਆਂ ਨੂੰ ਜੇਰਾ ਕਿੰਨਾ ਬਲਵਾਨ ਹੈ ਖਾਲਸੇ ਦਾ। ਤਨ ਮਨ ਗੁਰੂ ਉੱਤੋਂ ਇਹਦਾ ਵਿਖਿਆ ਏ, ਸੱਚੇ ਰੱਬ 'ਤੇ ਮਾਣ ਹੈ ਖਾਲਸੇ ਦਾ। ਜਿਸ ਦਾਤੇ ਨੇ ਜੀਵਨ ਦਾ ਦਾਨ ਦਿੱਤਾ, ਜੀਵਨ ਉਹਨੂੰ ਹੀ ਦਾਨ ਹੈ ਖਾਲਸੇ ਦਾ। ਅਕਾਲ ਪੁਰਖ ਦੀ ਆਪਣੀ ਫੌਜ ਹੈ ਏ, ਜੀਵਨ ਸਾਰਾ ਬਲੀਦਾਨ ਹੈ ਖਾਲਸੇ ਦਾ। ਦੇਵੀ ਦੇਵਤੇ ਥਾਂ ਨਹੀਂ ਪਾ ਸਕਦੇ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਗੁਰਮੁਖ ਬਣਿਆ ਗੁਰੂ ਨਾਨਕ ਦੀ ਮਿਹਰ ਦੇ ਨਾਲ, ਦੈਵੀ ਦੌਲਤਾਂ ਨਾਲ ਮਾਲੋ ਮਾਲ ਹੋਇਆ। ਕੱਟੇ ਇਸ ਨੇ ਰੂਹ ਦੇ ਸਫ਼ਰ ਔਖੇ, ਉੱਚਾ ਇਸ ਦਾ ਬੜਾ ਇਕਬਾਲ ਹੋਇਆ। ਮੀਰੀ ਪੀਰੀ ਨੇ ਇਸ ਨੂੰ ਰੰਗ ਦਿੱਤਾ, ਤੱਤੀ ਤਵੀ ਦੇ ਸੇਕ ਨਾਲ ਲਾਲ ਹੋਇਆ। ਚੌਂਕ ਚਾਂਦਨੀ ਦੇ ਅਣਖੀ ਸ਼ੋਲਿਆਂ ਨਾਲ ਚਿਹਰਾ ਇਸ ਦਾ ਰੱਬੀ ਜਲਾਲ ਹੋਇਆ। ਸਜਿਆ ਖਾਲਸਾ ਜਿਹੜਿਆਂ ਪਲਾਂ ਅੰਦਰ, ਉਹੀ ਘੜੀ ਛਿੰਨ ਮਾਣ ਹੈ ਖਾਲਸੇ ਦਾ। ਗ੍ਰੰਥ ਪੰਥ ਇਹਦੇ ਦੋਵੇਂ ਗੁਰੂ ਹੋ ਗਏ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਕਦੇ ਦੇਗਾਂ ਦੀ ਚਮਕ ਦਮਕ ਅੰਦਰ, ਕਦੇ ਤੇਗਾਂ ਦੀ ਚਮਕ ਦਮਕ ਅੰਦਰ, ਜੱਗ ਨੇ ਖਾਲਸੇ ਦਾ ਚਮਤਕਾਰ ਡਿੱਠਾ। ਕਦੇ ਦੇਗਾਂ 'ਚ ਉਬਲਦੇ ਖਾਲਸੇ ਦਾ, ਸਬਰ ਸ਼ੁਕਰ ਨਾਲ ਪੱਕਾ ਕਰਾਰ ਡਿੱਠਾ। ਕਦੇ ਆਤਮਾ ਦੇ ਕਿਸੇ ਵਜਦ ਅੰਦਰ, ਰੰਗ ਸ਼ਹੀਦੀ ਦਾ ਬੇਸ਼ੁਮਾਰ ਡਿੱਠਾ। ਜ਼ਿੰਦਗੀ ਮੌਤ 'ਚੋਂ ਇਹਨੂੰ ਲੱਭਦੀ ਰਹੀ, ਆਰੇ ਨਾਲ ਮਲਾਰ ਪਿਆਰ ਡਿੱਠਾ। ਸਿਰ ਵਾਰ ਕੇ ਇਸ ਨੇ ਜੋ ਲਿਖਿਆ, ਖੂਨੀ ਇਤਿਹਾਸ ਪ੍ਰਾਣ ਹੈ ਖਾਲਸੇ ਦਾ। ਜੰਗਾਂ ਜੁੱਧਾਂ ਦੇ ਵਿੱਚ ਰੱਬੀ ਜੋਸ਼ ਬਣਿਆ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਉੱਚੇ ਵਲਵਲੇ ਉੱਚੇ ਜਜ਼ਬਾਤ ਇਹਦੇ, ਇਹਦੀ ਸੁਰਤ ਉੱਚੀ, ਇਹਦਾ ਖਿਆਲ ਉੱਚਾ, ਇਹਦੀ ਸੋਚ ਉੱਚੀ, ਇਹਦੀ ਲੋਚ ਉੱਚੀ, ਇਹਦੀ ਰੂਹ ਦਾ ਪੱਧਰ ਕਮਾਲ ਉੱਚਾ। ਇਹਦਾ ਵਿਚਾਰ ਉੱਚਾ ਤੇ ਸੰਸਾਰ ਉੱਚਾ, ਕਰਨੀ ਵਿੱਚ ਹੈ ਇਹ ਬੇਮਿਸਾਲ ਉੱਚਾ। ਇਹਦੀ ਚਾਲ ਉੱਚੀ, ਇਹਦੀ ਘਾਲ ਉੱਚੀ, ਲਿਵ ਲਗਨ ਵਾਲਾ ਜੀਵਨ ਤਾਲ ਉੱਚਾ। ਮਰ ਕੇ ਜੀਣ ਵਾਲੀ ਜੀਵਨ ਜਾਚ ਅੰਦਰ, ਰਿਹਾ ਸਦਾ ਹੀ ਮਾਣ ਹੈ ਖਾਲਸੇ ਦਾ। ਜਿਹਦੇ ਝੰਡੇ ਜਮਰੌਤ 'ਤੇ ਝੁੱਲ ਗਏ ਸੀ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਖਾਲਸਾ ਫੌਜ ਅਤੇ ਖਾਲਸਾ ਗੁਰੂ ਵੀ ਏ, ਖਾਲਸਾ ਫੌਜ ਅਤੇ ਖਾਲਸਾ ਗੁਰੂ ਵੀ ਏ, ਖਾਲਸਾ ਦੇਸ਼ ਦਾ ਪਹਿਰੇਦਾਰ ਵੀ ਏ, ਇਹ ਮਰ ਜੀਵੜਾ ਜਿੰਦਾ ਸ਼ਹੀਦ ਵੀ ਏ, ਇਹਦੀ ਸੁਰਤ ਵਿੱਚ ਗੁਰੂ ਝਲਕਾਰ ਵੀ ਏ। ਖਾਲਸਾ ਵਾਹਿਗੁਰੂ ਦਾ ਏ, ਸ਼ਕਤੀ ਉਸ ਦੀ ਏ, ਇਹਦਾ ਫਤਿਹ ਨਾਲ ਪੱਕਾ ਕਰਾਰ ਵੀ ਏ। ਸੀਨੇ ਇਸ 'ਤੇ ਸਿਦਕ ਵਿਸ਼ਵਾਸ ਵੀ ਏ, ਅਤੇ ਰਣਜੀਤ ਨਗਾਰਾ ਗੁੰਜਾਰ ਵੀ ਏ। ਦੇਗ ਤੇਗ ਫਤਿਹ ਜੀਤ ਪੰਥ ਦੀ ਏ, ਬਣਿਆ ਦੈਵੀ ਫੁਰਮਾਨ ਹੈ ਖਾਲਸੇ ਦਾ। ਦੈਵੀ ਜੋਸ਼ 'ਤੇ ਜਾਹੋ ਜਲਾਲ ਕਰਕੇ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਮਾਹੀ ਦਸਵੇਂ ਗੁਰੂ ਗੋਬਿੰਦ ਵਾਂਗੂ, ਬਾਦਸ਼ਾਹ ਵੀ ਏ ਅਤੇ ਦਰਵੇਸ਼ ਵੀ ਏ। ਰਹਿੰਦਾ ਸਦਾ ਸੁਖਮਨੀ ਦੇ ਰੰਗ ਅੰਦਰ, ਪਰ ਉਪਕਾਰ ਲਈ ਤਪਦਾ ਹਮੇਸ਼ ਵੀ ਏ। ਰਤ ਪੀਣੇ ਖੂੰਖਾਰੂ ਜਾਬਰਾਂ ਸੰਗ, ਰਹਿੰਦਾ ਇਸ ਦਾ ਸਦਾ ਕਲੇਸ਼ ਵੀ ਏ। ਰਾਖਾ ਇਸ ਦਾ ਆਪ ਅਕਾਲ ਵੀ ਏ, ਰਾਖਾ ਇਸ ਦਾ ਸ਼੍ਰੀ ਦਸ਼ਮੇਸ਼ ਵੀ ਏ।
ਘੜਿਆ ਗਿਆ ਇਹ ਸ਼ਬਦ ਟਕਸਾਲ ਵਿੱਚੋਂ, ਘੜਿਆ ਗਿਆ ਹੈ ਸ਼ਬਦ ਟਕਸਾਲ ਵਿੱਚੋਂ, ਸ਼ਬਦ ਗੁਰੂ ਫੁਰਮਾਨ ਹੈ ਖਾਲਸੇ ਦਾ, ਜਿਹਦੀ ਸੀਮਾ ਦਾ ਪਾਰਾ ਵਾਰ ਕੋਈ ਨਾ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਜਪ ਜਪ ਕੇ ਜੋਤੀ ਸਰੂਪ ਤਾਈਂ, ਅੰਦਰ ਆਪਣੇ ਜੋਤ ਜਗਾਈ ਹੋਈ ਏ। ਜਪ ਤਪ ਕੇ ਜੋਤੀ ਸਰੂਪ ਤਾਈਂ, ਅੰਦਰ ਆਪਣੇ ਜੋਤ ਜਗਾਈ ਹੋਈਏ। ਸ਼ਰਧਾ ਸਿਦਕ ਤੇ ਡੂੰਘੇ ਵਿਸ਼ਵਾਸ ਵਾਲੀ, ਸ਼ਮਾ ਪ੍ਰੇਮ ਦੀ ਅੰਦਰ ਮਗਾਈ ਹੋਈਏ। ਸਦਾ ਜਮਾਂ ਦੇ ਭੈ ਨੂੰ ਦੂਰ ਕਰਕੇ, ਬਖਸ਼ਿਸ਼ ਆਪਣੇ ਅੰਦਰ ਰਮਾਈ ਹੋਈਏ। ਸੁਰਤੀ ਸ਼ਬਦ ਨੂੰ ਸੌਂਪ ਕੇ ਖਾਲਸੇ ਨੇ ਕਾਇਆ ਕੰਚਨ ਦੇ ਵਾਂਗ ਬਣਾਈ ਹੋਈਏ। ਜਿਸਮ ਜਿਸਦਾ ਹੈ ਧਰਮਸਾਲ ਬਣਿਆ, ਝੰਡਾ ਸੱਚ ਨਿਸ਼ਾਨ ਹੈ ਖਾਲਸੇ ਦਾ, ਜਿਹੜਾ ਰੱਖਦਾ ਰੂਹ ਦੀ ਪਾਤਸ਼ਾਹੀ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਨਾਦਰ ਕਈ ਅਬਦਾਲੀ ਤੇ ਮੀਰ ਮੰਨੂ, ਨਾਦਰ ਕਈ ਅਬਦਾਲੀ ਤੇ ਮੀਰ ਮੰਨੂ, ਮਿਟ ਗਏ ਮਿਟਾਉਂਦੇ ਖਾਲਸੇ ਨੂੰ, ਆਸਣ ਇਸ ਦਾ ਨਾ ਹਿਲਾ ਸਕੇ। ਹਿੱਲ ਗਏ ਹਿਲਾਉਂਦੇ ਖਾਲਸੇ ਨੂੰ, ਘੱਲੂ ਘਾਰੇ ਬਟਵਾਰੇ ਨਾ ਰੋਕ ਸਕੇ। ਹੁੰਦੇ ਦੂਣ ਸਵਾਏ ਖਾਲਸੇ ਨੂੰ, ਤਖਤੋ ਤਾਜ਼ ਵੀ ਸਮੇਂ ਨੇ ਪੇਸ਼ ਕੀਤੇ। ਸੂਲੀ ਉੱਤੇ ਮੁਸਕਰਾਉਂਦੇ ਖਾਲਸੇ ਨੂੰ, ਖਾਲਸਾ ਕਾਫਲਾ ਹੈ ਅੱਗੇ ਵਧਣ ਵਾਲਾ, ਕਲਗੀ ਧਰ ਅਗਵਾਨ ਹੈ ਖਾਲਸੇ ਦਾ। ਵਾਸੂ ਇਸ ਵਿੱਚ ਜ਼ਰਾ ਵੀ ਸ਼ੱਕ ਨਹੀਂ ਹੈ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ, ਰੁਤਬਾ ਬੜਾ ਮਹਾਨ ਹੈ ਖਾਲਸੇ ਦਾ। ਧੰਨਵਾਦ। ਕਵਿਤਾ ਹੈ ਹੈ ਕੇਸਗੜ੍ਹ ਦਾ ਵਾਸਤਾ। ਗੁਰਾਂ ਨਾਲ ਕੀਤੇ ਬਚਨ ਨੂੰ ਪਾਲਿਓ ਬਈ ਪਾਲਿਓ, ਫੋਕੀ ਫੈਸ਼ਨ ਰੁਚੀ ਨੂੰ ਟਾਲਿਓ ਬਈ ਟਾਲਿਓ, ਗੁਰਾਂ ਵਾਲੀ ਰੀਤ ਤੇ ਚਾਲਿਓ ਬਈ ਚਾਲਿਓ, ਦੀਵਾ ਦੈਵੀ ਗਿਆਨ ਦਾ ਬਾਲਿਓ ਬਈ ਬਾਲਿਓ, ਸਿੱਖੀ ਵਾਲੀ ਘਾਲ ਨੂੰ ਘਾਲਿਓ ਬਈ ਘਾਲਿਓ, ਇਸ ਬਗੀਚੇ ਦੇ ਫੁੱਲੋ ਬਰਖੁਰਦਾਰੋ ਬਾਲਿਓ, ਹੈ ਕੇਸਗੜ੍ਹ ਦਾ ਵਾਸਤਾ ਸੁਣਿਓ, ਐ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਜ਼ੁਲਮ ਦੀ ਜਦ ਛਾ ਗਈ ਕਾਲੀ ਬੋਲੀ ਰਾਤ ਸੀ, ਰਾਜੇ ਕਸਾਈ ਬਣ ਗਏ ਆਹਾਂ ਦੇ ਵਿੱਚ ਕਾਇਨਾਤ ਸੀ, ਗੁਲਾਮੀ ਹੀ ਕੇਵਲ ਰਹਿ ਗਈ ਹਿੰਦੀਆਂ ਦੀ ਜ਼ਾਤ ਸੀ, ਨਾ ਜੀਣ ਦਾ ਕੋਈ ਹੱਜ ਸੀ ਨਾ ਜੀਂਦਿਆਂ ਦੀ ਬਾਤ ਸੀ। ਉਸ ਵੇਲੇ ਮਿਲੀ ਸਾਨੂੰ ਇਹ ਰੂਹਾਨੀ ਦਾਤ ਸੀ, ਤੇ ਨਜ਼ਰ ਆਈ ਇਸ ਚੋਂ ਆਜ਼ਾਦੀ ਦੀ ਪ੍ਰਭਾਤ ਸੀ। ਇਹਨਾਂ ਨੂੰ ਕਿਉਂ ਹੋ ਛੇੜਦੇ ਵੱਖ ਵੱਖ ਭੇਸਾਂ ਵਾਲਿਓ, ਸਿੱਖੀ ਦੀ ਇਹ ਜਾਗੀਰ ਨੇ ਸਮਝੋ ਇਹ ਦੇਸਾਂ ਵਾਲਿਓ, ਹੈ ਕੇਸਗੜ੍ਹ ਦਾ ਵਾਸਤਾ ਸੁਣਿਓ ਐ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਜਿਸ ਤੇ ਸਾਬਤ ਕੇਸ ਨੇ ਸਾਬਤ ਉਹਦਾ ਆਚਾਰ ਹੈ, ਜਿਸ ਤੇ ਸਾਬਤ ਕੇਸ ਨੇ ਸਾਬਤ ਉਹਦਾ ਆਚਾਰ ਹੈ, ਉਹੀ ਪੂਰਾ ਮਰਦ ਹੈ ਉਹੀਓ ਪੂਰਾ ਸਰਦਾਰ ਹੈ, ਲੱਖਾਂ ਦੇ ਵਿੱਚ ਨਹੀਂ ਲੁਕਦਾ ਜਿਹਦੇ ਦਾੜੀ ਤੇ ਦਸਤਾਰ ਹੈ, ਕੇਸਾਂ ਨੂੰ ਉਹੀਓ ਛੇੜਦਾ ਈਮਾਨ ਜਿਹਦਾ ਬਿਮਾਰ ਹੈ। ਕਹਿ ਰਹੀ ਲਲਕਾਰ ਕੇ ਕੇਸਾਂ ਦੀ ਇੱਕ ਇੱਕ ਤਾਰ ਹੈ, ਅਮਾਨਤ ਨੇ ਦਸ਼ਮੇਸ਼ ਦੀ, ਅਮਾਨਤ ਨੇ ਇਹ ਦਸ਼ਮੇਸ਼ ਦੀ, ਦਸ਼ਮੇਸ਼ ਦਾ ਇਕਰਾਰ ਹੈ। ਪਿੱਠ ਦੇ ਕੇ ਇਹਨਾਂ ਨੂੰ ਨਾ ਆਪਣਾ ਆਪਾ ਗਾਲਿਓ, ਇਨਕਾਰੀ ਹੋ ਕੇ ਇਹਨਾਂ ਤੋਂ ਨਾ ਹਿਰਦਾ ਕੌਮ ਦਾ ਜਾਲਿਓ, ਹੈ ਕੇਸਗੜ੍ਹ ਦਾ ਵਾਸਤਾ ਸੁਣਿਓ ਐ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਆਦਿ ਤੋਂ ਜੁਗਾਦ ਤੋਂ ਦਰਵੇਸ਼ਾਂ ਦਾ ਇਹੀ ਭੇਸ ਹੈ,
ਆਦਿ ਤੋਂ ਜੁਗਾਦ ਤੋਂ ਦਰਵੇਸ਼ਾਂ ਦਾ ਇਹੀ ਭੇਸ ਹੈ, ਪੀਰ ਪੈਗੰਬਰ ਔਲੀਏ ਸਭ ਦਾ ਇਹੋ ਹੀ ਵੇਸ ਹੈ। ਈਸਾ ਮਸੀਹ ਨੂੰ ਵੇਖ ਲਓ, ਉਹਦੇ ਵੀ ਦਾੜੀ ਕੇਸ ਹੈ, ਸੋਹਣੀ ਸਾਬਤ ਸੂਰਤ ਹੀ ਪ੍ਰੀਤਮ ਦਾ ਸੋਹਣਾ ਦੇਸ ਹੈ। ਸਿੱਖੀ ਦਾ ਇਹੋ ਦੁਆਰ ਹੈ, ਸਿੱਖੀ ਦਾ ਇਹ ਪਰਵੇਸ਼ ਹੈ, ਕੇਸਾਂ ਦੇ ਵਿੱਚੋਂ ਲੱਭਦਾ ਸਿੱਖੀ ਸਿਦਕ ਸੰਦੇਸ਼ ਹੈ। ਸਿੱਖੀ ਦੀ ਹੈ ਇਹ ਦਾਸਤਾਂ, ਕਹਾਣੀ ਇਹਦੀ ਦੁਹਰਾ ਲਿਓ। ਸਿੱਖੀ ਦੀ ਹੈ ਇਹ ਦਾਸਤਾਂ, ਕਹਾਣੀ ਇਹਦੀ ਦੁਹਰਾ ਲਿਓ। ਵਿਰਸਾ ਇਹ ਸਿੱਖੀ ਵਾਲੜਾ, ਬੱਚਾ ਲਿਓ ਬੱਚਾ ਲਿਓ, ਹੈ ਕੇਸਗੜ ਦਾ ਵਾਸਤਾ, ਸੁਣਿਓ ਹੈ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਮਾਹੀ ਦਾ ਸੁਪਨਾ ਨੇ ਇਹ, ਮਾਹੀ ਦਾ ਸੁਪਨਾ ਨੇ ਇਹ, ਮਾਹੀ ਦਾ ਇਹ ਫੁਰਮਾਨ ਨੇ, ਇਹ ਗੁਰੂ ਦੀ ਮੋਹਰ ਨੇ, ਸਿੱਖੀ ਸਿਦਕ ਐਲਾਨ ਨੇ, ਇਹ ਪਤ ਨੇ, ਇਹ ਆਬਰੂ, ਇਹ ਆਜ਼ਾਦੀ ਗਾਣ ਨੇ, ਇਹ ਸਿੱਖੀ ਦੀ ਰੂਹ ਨੇ, ਤੇ ਇਹ ਸਿੱਖੀ ਦਾ ਮਾਣ ਨੇ, ਇਹ ਸਿੱਖੀ ਦੀ ਜਿੰਦ ਨੇ, ਇਹ ਸਿੱਖੀ ਦੀ ਜਾਨ ਨੇ, ਇਹ ਸਿੱਖੀ ਦਾ ਤੇਜ ਨੇ, ਇਹ ਸਿੱਖੀ ਦੀ ਖਾਨ ਨੇ। ਦੇ ਕੇ ਇਹਨਾਂ ਨੂੰ ਦਗਾ, ਨਾ ਰੀਤ ਵਿਪਰਨ ਚਾਲਿਓ, ਗੈਰਾਂ ਦੇ ਪਿੱਛੇ ਲੱਗ ਕੇ ਨਾ ਆਪਣਾ ਘਰ ਗਵਾ ਲਿਓ, ਹੈ ਕੇਸਗੜ ਦਾ ਵਾਸਤਾ, ਸੁਣਿਓ ਹੈ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਭਾਈ ਤਾਰੂ ਸਿੰਘ ਤੋਂ ਪੁੱਛ ਲਓ, ਕਿੰਨੇ ਕੁਏ ਅਣਮੁੱਲ ਨੇ। ਮਨੀ ਸਿੰਘ ਪਿਆ ਦੱਸਦਾ, ਸੋਨੇ ਤੋਂ ਇਹ ਬਹੁ ਮੁੱਲ ਨੇ। ਭਾਈ ਨੰਦ ਲਾਲ ਆਖਦਾ, ਥਰਕਣ ਜਿਹਦੇ ਪਏ ਬੁੱਲ ਨੇ, ਦਸ਼ਮੇਸ਼ ਦੇ ਜੋ ਕੇਸ ਨੇ, ਇਹ ਦੋ ਜਹਾਨੀ ਤੁੱਲ ਨੇ। ਪ੍ਰੀਤਮ ਦੇ ਦੇਸ ਨੂੰ ਜਾਣ ਲਈ ਸਿੱਧੇ ਤੇ ਪੱਕੇ ਪੁੱਲ ਨੇ। ਸਾਦਗੀ ਹੀ ਅਸਲ ਹੁਸਨ ਹੈ, ਫੈਸ਼ਨ ਕਲੇਸ਼ਾਂ ਵਾਲਿਓ, ਕਾਦਰ ਦੀ ਕੁਦਰਤ ਵਿੱਚ ਨਾ ਐਵੇਂ ਅੜਿੱਕਾ ਡਾਲਿਓ, ਹੈ ਕੇਸਗੜ ਦਾ ਵਾਸਤਾ, ਸੁਣਿਓ ਹੈ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ। ਜੋ ਕੇਸਾਂ ਨੂੰ ਕੱਟਦਾ ਉਹ ਕੇਸਗੜ ਤੋਂ ਟੁੱਟਦਾ, ਜੋ ਕੇਸਾਂ ਨੂੰ ਕੱਟਦਾ ਉਹ ਕੇਸਗੜ ਤੋਂ ਟੁੱਟਦਾ, ਕੇਸਾਂ ਨੂੰ ਜਿਹੜਾ ਛੇਕਦਾ ਉਹ ਗੁਰੂ ਘਰ ਚੋਂ ਮੁੱਕਦਾ। ਉਹਦੀ ਸੂਰਤ ਦੇਵੀ ਛੁਪਦੀ, ਉਹਦਾ ਸੁਰਤ ਬੂਟਾ ਸੁੱਕਦਾ, ਕੇਸਾਂ ਨਾਲ ਕਰਦਾ ਪ੍ਰੀਤ ਜੋ ਉਹ ਪ੍ਰੇਮ ਬੁੱਲੇ ਲੁੱਟਦਾ। ਰਤਨੀ ਭਰੇ ਗੁਰਸਾਗਰੋ, ਹੀਰੇ ਤੇ ਮੋਤੀ ਚੁੱਕਦਾ, ਤੋਹਫੇ ਉਹ ਦੈਵੀ ਬਰਕਤਾਂ ਦੇ ਬੋਚਦਾ ਤੇ ਝੁੱਟਦਾ। ਰਤਨੀ ਭਰੇ ਗੁਰਸਾਗਰੋਂ, ਹੀਰੇ ਤੇ ਮੋਤੀ ਚੁੱਕਦਾ, ਤੋਹਫੇ ਉਹ ਦੈਵੀ ਬਰਕਤਾਂ ਦੇ ਬੋਚਦਾ ਤੇ ਝੁੱਟਦਾ। ਬਰਕਤ ਇਹ ਸਾਂਭੋ ਰੱਬ ਦੀ, ਮਨ ਆਪਣਾ ਮਨਾ ਲਿਓ, ਫਿਰ ਯੁਗਾਂ ਯੁਗਾਂ ਤੱਕ ਹੀ ਇਸ ਸੰਘਣੇ ਰੁੱਖ ਦੀ ਛਾਂ ਲਿਓ, ਹੈ ਕੇਸਗੜ ਦਾ ਵਾਸਤਾ, ਸੁਣਿਓ ਹੈ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ ਸੰਭਾਲ। ਕਵਿਤਾ ਹੈ ਸਿੱਖੀ ਬੋਲਦੀ ਤੇਰੀ ਦਸਤਾਰ ਵਿੱਚੋਂ। ਜੇਰਾ ਜੁਰਤ ਤੇ ਜਾਹੋ ਜਲਾਲ ਵਾਲਾ, ਦਿੱਤਾ ਰੂਪ ਵਿਲੱਖਣ ਸੰਸਾਰ ਵਿੱਚੋਂ, ਰੱਬੀ ਦੌਲਤਾਂ ਨਾਲ ਮਾਲੋ ਮਾਲ ਹੋਇਆ, ਗੁਰੂ ਘਰ ਦੇ ਗੁਰੂ ਭੰਡਾਰ ਵਿੱਚੋਂ, ਅਣਖ ਗਿਆਨ ਦੀ ਮਿਲੀ ਤਾਸੀਰ ਤੈਨੂੰ, ਦਸਾਂ ਗੁਰੂਆਂ ਦੇ ਗੁਰੂ ਪਰਿਵਾਰ ਵਿੱਚੋਂ, ਮੱਥੇ ਨੂਰ ਇਲਾਹੀ ਚਮਕਦਾ ਹੈ, ਰੂਪ ਬਖਸ਼ਿਆ ਗੁਰੂ ਝਲਕਾਰ ਵਿੱਚੋਂ, ਸਾਬਤ ਸੂਰਤ ਸੋਹਣੀ ਬਖਸ਼ ਦਿੱਤੀ ਆਪ ਗੁਰੂਆਂ ਨੇ, ਸਾਬਤ ਕਿਰਦਾਰ ਵਿੱਚੋਂ। ਸਿੱਖੀ
ਚਮਕਦੀ ਤੇਰੀ ਨੁਹਾਰ ਵਿੱਚੋਂ, ਸਿੱਖੀ ਬੋਲਦੀ ਤੇਰੀ ਦਸਤਾਰ ਵਿੱਚੋਂ। ਆਈ ਪੱਗ ਪਾਤਸ਼ਾਹੀ ਦਾ ਰੂਪ ਲੈ ਕੇ, ਆਈ ਪੱਗ ਪਾਤਸ਼ਾਹੀ ਦਾ ਰੂਪ ਲੈ ਕੇ, ਦਸਮ ਗੁਰੂ ਦੇ ਦੈਵੀ ਆਵੇਸ਼ ਅੰਦਰ, ਰੂਪ ਖਾਲਸੇ ਦਾ ਉਦੋਂ ਚਿਤਵਿਆ ਸੀ, ਕੀਤਾ ਗੁਰੂ ਨੇ ਜਦੋਂ ਪਰਵੇਸ਼ ਅੰਦਰ, ਸਾਬਤ ਸੂਰਤ ਸੀ ਰਿਸ਼ੀ ਦੀ ਨਜ਼ਰ ਆਈ, ਜਦੋਂ ਪਹੁੰਚਿਆ ਪ੍ਰੀਤਮ ਦੇ ਦੇਸ ਅੰਦਰ, ਰੂਪ ਬਖਸ਼ਿਆ ਗੁਰੂ ਨੇ ਖਾਲਸੇ ਨੂੰ, ਬਾਹਰੋਂ ਸਜੀ ਦਸਤਾਰ ਤੇ ਕੇਸ ਅੰਦਰ, ਦਾੜੀ ਮੁੱਛ ਤੇ ਸਿਰ ਦਸਤਾਰ ਹੋਵੇ, ਪੂਰਨ ਮਰਦ ਦੀ ਤਾਂ ਹੀ ਨੁਹਾਰ ਬਣਦੀ, ਮੁੱਖ ਚਮਕਦੀ ਨਾਮ ਦੀ ਕਣੀ ਹੋਵੇ, ਸਿੱਖੀ ਰੂਪ ਹੈ ਸੋਹਣੀ ਦਸਤਾਰ ਬਣਦੀ। ਪੱਗ ਬਖਸ਼ਦੀ ਰੂਹ ਦੀ ਪਾਤਸ਼ਾਹੀ, ਪੱਗ ਬਖਸ਼ਦੀ ਰੂਹ ਦੀ ਪਾਤਸ਼ਾਹੀ, ਜਲਵਾ ਇਸ ਵਿੱਚ ਸ਼ਾਹਾਂ ਦੇ ਤਾਜ ਦਾ ਏ, ਤੋਹਫ਼ਾ ਹੈ ਇਹ ਸ਼ਾਹਾਂ ਦੇ ਸ਼ਹਿਨਸ਼ਾਹ ਦਾ, ਇਹ ਦਾਨ ਗਰੀਬ ਨਿਵਾਸ ਦਾ ਏ, ਭਗਤੀ ਸ਼ਕਤੀ ਦਾ ਬਣੀ ਹੈ ਇਹ ਸੰਗਮ, ਰੂਪ ਇਸ ਦਾ ਯੋਗ ਤੇ ਰਾਜ ਦਾ ਏ, ਇਹ ਵੇਸ ਹੈ ਬਾਗੀਆਂ ਫਕਰਾਂ ਦਾ, ਇਹ ਤਾਜ ਅਨੋਖਾ ਸਿਰ ਤਾਜ ਦਾ ਏ, ਹੱਕ ਸੱਚ ਇਨਸਾਫ ਦੀ ਇਹ ਜ਼ਮਨ, ਸਾਫ ਗੋਈ ਦੀ ਲੰਬਰਦਾਰ ਹੈ ਏ, ਇਹ ਪੀਰਾਂ ਫਕੀਰਾਂ ਦਾ ਮਰਤਬਾ ਹੈ ਤੇ ਪੈਗੰਬਰਾਂ ਦਾ ਸ਼ਿੰਗਾਰ ਹੈ ਏ। ਇਹ ਦਸਤਾਰ ਨਹੀਂ ਗੁਰੂ ਦਾ ਪਿਆਰ ਜਾਣੀ, ਇਹ ਦਸਤਾਰ ਨਹੀਂ ਗੁਰੂ ਦਾ ਪਿਆਰ ਜਾਣੀ, ਤੋਹਫ਼ਾ ਗੁਰੂ ਦਾ ਨਾਲੇ ਇਕਰਾਰ ਜਾਣੀ, ਇਹਨੂੰ ਸਿੱਖੀ ਦੀ ਡੂੰਘੀ ਖਾਣ ਜਾਣੀ, ਇਹਨੂੰ ਸਿੱਖੀ ਦਾ ਸਾਰਾ ਸੰਸਾਰ ਜਾਣੀ, ਇਹਨੂੰ ਆਪਣੀ ਆਨ ਤੇ ਸ਼ਾਨ ਸਮਝੀ, ਗੁੰਬਦ ਗੁਰੂ ਦਾ ਉੱਚਾ ਸਤਿਕਾਰ ਜਾਣੀ, ਇਹਨੂੰ ਦੀਨ ਤੇ ਦੁਨੀ ਦਾ ਤਾਜ ਜਾਣੀ, ਮੋਰ ਗੁਰੂ ਦੀ ਸਿੱਖੀ ਦਾ ਸਾਰ ਜਾਣੀ, ਇਹ ਸਿੱਖੀ ਦੀ ਰੂਹ ਤੇ ਆਤਮਾ ਹੈ, ਇਹਦੇ ਬਿਨਾਂ ਨਹੀਂ ਸਿੱਖ ਸਦਾ ਸਕਦਾ, ਇਹ ਸਿੱਖ ਦਾ ਜ਼ਾਹਰਾ ਸਰੂਪ ਹੈ ਵੇ, ਇਹਦੇ ਬਿਨਾਂ ਨਹੀਂ ਸਿੱਖ ਕਹਾ ਸਕਦਾ। ਸਾਡਾ ਸਾਰਾ ਇਤਿਹਾਸ ਦਸਤਾਰ ਦਾ ਏ, ਸਾਡਾ ਸਾਰਾ ਇਤਿਹਾਸ ਦਸਤਾਰ ਦਾ ਏ, ਵੈਰੀ ਸਦਾ ਹੀ ਸਾਨੂੰ ਵੰਗਾਰ ਦੇ ਰਹੇ, ਨਹੀਂ ਰਹਿਣ ਦੇਣਾ ਪੱਗ ਕੇਸ ਵਾਲਾ, ਉਹ ਹੁਕਮ ਤੇ ਹੁਕਮ ਹੀ ਚਾੜ ਦੇ ਰਹੇ, ਸਾਡੇ ਸਿਰਾਂ ਦਾ ਸਦਾ ਹੀ ਮੁੱਲ ਪਾ ਕੇ, ਝਾੜੀ ਝਾੜੀ 'ਚ ਸਾਨੂੰ ਨਿਹਾਰ ਦੇ ਰਹੇ, ਹੁਸਨ ਹਿੰਦ ਦਾ ਸਦਾ ਉਹ ਰੋਲਦੇ ਰਹੇ, ਅਸੀਂ ਹੁਸਨ ਤੋਂ ਹੋਣੀਆਂ ਟਾਲਦੇ ਰਹੇ, ਬਣੇ ਘਰ ਸਾਡੇ ਘੋੜੇ ਕਾਠੀਆਂ ਤੇ, ਅਸੀਂ ਔਖੇ ਤੋਂ ਔਖੜਾ ਕਾਜ ਕੀਤਾ, ਪਸ਼ੌਰ ਬੰਨੂ ਕੁਹਾਟ ਕਸ਼ਮੀਰ ਤਾਈਂ ਸਾਡੀ ਇਸ ਦਸਤਾਰ ਨੇ ਰਾਜ ਕੀਤਾ, ਵਲ ਵਿੰਗ ਵਲੇਵੇਂ ਕੱਢ ਕੇ ਤੇ, ਵਲ ਵਿੰਗ ਵਲੇਵੇਂ ਕੱਢ ਕੇ ਤੇ, ਲੜ ਗੁੰਦ ਕੇ ਸੋਹਣੀ ਦਸਤਾਰ ਨੂੰ ਬੰਨ, ਪਹਿਲਾ ਪੇਚ ਅਣਖ ਦਾ ਤੂੰ ਪਾਵੀਂ, ਦੂਜੇ ਪੇਚ ਵਿੱਚ ਗੁਰੂ ਕਰਤਾਰ ਨੂੰ ਬੰਨ, ਤੀਜੇ ਪੇਚ ਕੁਰਬਾਨੀ ਦਾ ਭਰੀ ਮਾਦਾ, ਚੌਥੇ ਪੇਚ ਵਿੱਚ ਪ੍ਰਭੂ ਪਿਆਰ ਨੂੰ ਬੰਨ, ਗਤੀ ਗੋਬਿੰਦ ਦੀ ਪੰਜਵੇਂ ਪੇਚ ਅੰਦਰ ਚੁੰਝ ਕੱਢ ਕੇ ਤੇਜ਼ ਤਰਾਰ ਨੂੰ ਬੰਨ, ਤੇਰੀ ਪੱਗ ਬੁਲੰਦੀ ਨੂੰ ਛੋ ਜਾਵੇ, ਕਲਗੀ ਧਰ ਦੀ ਇਸ ਤੇ ਛਾਂ ਹੋਵੇ, ਜੇਕਰ ਤੁਰੇ ਤੂੰ ਗੁਰੂ ਦੀ ਚਾਲ ਉੱਤੇ, ਧੰਨ ਪਿਓ ਤੇਰਾ ਧੰਨ ਮਾਂ ਹੋਵੇ। ਦਸਤਾਰ ਤਾਂ ਹੀ ਸਜਦੀ ਸੋਭਦੀ ਏ, ਦਸਤਾਰ ਤਾਂ ਹੀ ਸਜਦੀ ਸੋਭਦੀ ਏ, ਜੇਕਰ ਬਦੀ ਦੇ ਉੱਤੇ ਲਗਾਮ ਹੋਵੇ, ਰਹੇ ਜ਼ਿੰਦਗੀ ਇੱਕ ਹੀ ਰੰਗ ਅੰਦਰ, ਭਾਵੇਂ ਧੁੱਪ ਹੋਵੇ ਭਾਵੇਂ ਛਾਂ ਹੋਵੇ, ਜਿਹੜਾ ਆਪਣੇ ਮੂਲ ਤੋਂ ਟੁੱਟ ਜਾਂਦਾ ਹੈ, ਉਹਦੀ ਬੇਇੱਜ਼ਤੀ ਸਦ ਸ਼ਰੇਆਮ ਹੋਵੇ,
काली नीली ते केसरी होए भावे जे किरदार नहीं पग बदनाम होवे पाखंडियां ते भेख धारियां नू ना ही सज दिए ना ही फब दिए दाग बने ए धन दे लोभियां लई लियावे लाण ते सारे जग दिए। साबत सूरत ते सोहनी छवी विचों रब्बी हुसन दा दैवी चलकार हुंदा है। दाड़ी केस ते सजी दस्तार अंदर पूरन मर्द दा सोना दीदार हुंदा है। रब्बी करम दे करिश्मे नजर आंदे दसवें माही दा जलवा साकार हुंदा है। सोहनी गुफ्तार दस्तार किरदार विच्चों सोज मर्द दा चन्ना जाहर हुंदा है। केस कट के पटे सवार के ते हीरो बनन दा भरम तू पालदा है। केस कट के पटे सवार के ते हीरो बनन दा भरम तू पालदा है। शेरां वालड़ा अपना रूप छड के फोके फैशना विच आपा गालदा है। जेड़े गुरां ने सोहने केस बख्शे उन्हां केसां नूं तूं कटवाई जाना है। जेड़ी गुरु ने सी दस्तार बन्नी उस दस्तार नूं तूं लुहाई जाना है। जेड़ी गुरां ने दित्ती सिख्या सी उस सिख्या तो मन चुराई जाना है। प्रीत रीत सिखी वाली भुल के ते फिर भी सिखां विच नाम रखाई जाना है। सिखी हुंदी ना केस दस्तार अंदर बंदे बंदे नाले तकरार करदे गुरु अपने नू पिठ दे के ते रोडी सिखां विच नाम शुमार करदे। चार कौडियां लई कोई गुरु वाला जदों टप समुंदरों पार जांदा है। चार कौडियां लई कोई गुरु वाला जदों टप समुंदरों पार जांदा है। उहदे केस जांदे ते दस्तार जांदी आन शान जांदी ते किरदार जांदा है। गुरु प्रीत जांदी सिखी रीत जांदी कुल प्रतीत जांदी ते आचार जांदा है। भावें जेब भरदा है कई डॉलरां नाल पर गुरु दी सिखी तो हार जांदा है। बदले कौडियां दे जुए जन्म हारे रूप बदल परदेस तो आ जांदे। मां प्यो नसीबां नूं कोसदे ने हवा जिंदगी दा उहना खा जांदा है। डुल्ले बेरां दा अजे कुछ विगड़िया नहीं डुल्ले बेरां दा अजे कुछ विगड़िया नहीं। वेले वक्त नूं तूं विचार चन्ना डाली अपनी ते खिड़ खिड़ हसी संभल अपना घर ते बार चन्ना। घर अपना अपना होवंदा ए छड दे पराए घर बार चन्ना। आ जा फिर वापस गुरु गोद अंदर माणी गुरु दा निग ते प्यार चन्ना। टुट्टी गंढ बेदावे नू पाड़ वीरा उठ जग ते पग संभाल वासू। लगे दाग ना जेकर साफ होए गैर देणगे पग उछाल वासू। गैर देणगे पग उछाल वासू। धन्यवाद।